अस्सलाम वालेकुम जी, कैसे हैं आप सब? मैं ठीक, शुक्र अल्हम्दुलिल्लाह। दुआ करती हूँ आप भी माशाल्लाह ठीक ठाक रहें, खुश रहें। अच्छा जी, ये ना मैं दूसरी दफ़ा आवाज़ भरने लगी हूँ, वॉइस ओवर दूसरी दफ़ा करने लगी हूँ। तुम ना मेरी फीलिंग नहीं इस टाइम समझ सकते हो, मेरे तक की बीतते नहीं। मैंने इतनी लंबी वॉइस ओवर की है और बाद में पता चला है कि वो गायब ही हो गई है। ये जो काम करती है ना, उनको भी सच्ची शाबाश दिया करे। बड़ी मेहनत होती है, बड़ी खपाई होती है, लेकिन जब आप वॉइस ओवर कर लेते हैं इतनी मज़े वाली और बाद में आपको मिलती नहीं है, कितने चलेगी कोई पता नहीं। खैर, मैं भी नाश्ता बना रही हूँ अपने मियाँ का। मैंने अपने लिए चाय बनाई है और इनके लिए बनाया नाश्ता। इसके बाद किचन के काम करूँगी, बर्तन शर्तन जो है वो मशीन के अंदर लगाऊंगी। बच्चे चले गए स्कूल, स्कूल के बाद भी मैंने आराम किया है। 10 बजे का टाइम है, उसके बाद मैं आज ना काफ़ी आराम हो, क्योंकि आज मिशाल का भी स्कूल लेट था और लुकमान की भी ऊनी लेट थी, तो मैं उनके इंतजार में रही हूँ कि वो निकल जाए, फिर मैं काम स्टार्ट करती हूँ ना। तो इसी चक्कर में मेरा थोड़ी सी आज मैं लेट हो गई। 1-2 घंटा भी मेरा अंदर से चला जाए ना, तो सोचिए काफ़ी काम जो है पीछे पड़ जाते हैं। ये आजमाई हुई मेरा एक नुस्खा, मेरा एक टोटका है। पता नहीं आप लोगों की क्या रूटीन है, मेरी ये रूटीन है कि निकल दे बच्चों के साथ ही मैं काम करना स्टार्ट कर देती हूँ। तो 1-2 घंटा आराम किया है, चले कोई नहीं, अपने आप में भी आराम देना चाहिए। जो थोड़ी चीज़ इधर उधर हो जाए ना टाइम टेबल, तुम एवं ही अपने आप को ना खुश करने लिए, मुतमिन करने लिए नई गल्ला करते रहते हो। खैर, अभी बर्तन शर्तन लगाए हैं मेरे मियाँ जो है ना, काफ़ी देर अपना इन्होंने टीवी देखा है, जुड़ के बैठे हुए थे सोफे पे, तो मैं किचन से निकली हूँ। तो मैंने कहा मेरे साथ साथ चले, क्योंकि मेरी वॉशिंग मशीन, मैंने पिछले दिन में शायद बात की थी कि वो चलती है, कपड़े धोती है, लेकिन थोड़े थोड़े करके डालने पड़ते हैं और उनके ही अंदर भी पानी वो सही तरह ना ड्राई नहीं करती, सूख खाती नहीं। पहले वैसे बड़ा मसला है आजकल पिया कि कपड़े जल्दी सूखते नहीं है, और ऊपर से मेरी मशीन भी ना सर्दियों में ऐसे हो गई है। तो मैं इनके साथ जा रही हूँ मीडिया मार्केट में। उस दिन बाजी की तरफ गई थी मशीन, तो मेरा दिल वही बज रहा है, वही लूँ वही लूँ। तो एक दफ़ा ये था कि चलो मैं चक्कर लगाती हूँ, साथ ही मेरे पास है, कौन सा मुझे दूर जाना पड़ना है। तो वैसे भी मेरी बहनों के भी मैसेज आए थे कि आपने जाना है तो आप उनका ना वॉशिंग मशीन का विजिट कर दे, प्राइस भी साथ बता दे, और उनकी जो ब्रांड है वो भी बता दे, ताकि हमें आइडिया हो जाए हम लोगों ने भी लेनी है। तो फिर जो मैंने कोई मैसेज आया जाता ना, फिर मेरे को रह नहीं हूँ, फिर मैंने हूँ हूँ तो मैं कर जाना ही जाना है, करना ही करना है। क्योंकि मुझे ना एक दो सिस्टर ने वैसे मुझे मार्केट का नाम भी बोला, किसी ने कास्टर का बोला कि आप वहां के विजिट कर दे ताकि मेरी टिकट वगैरह बाजे। मुझे इतनी क्यूट भी लगी ना, मुझे होता है छोटे बच्चे जो स्कूल जो नहीं जाते, किंडरगार्टन के छोटे बच्चे हैं या छोटे बेबी है वो नहीं जाते, और बस में बच्चों को साथ लेके जाना बड़ा मुश्किल है आजकल ठंड में। तो मैंने कहा चलो मैं जरूर जाऊंगी, फिक्र ही ना करो, तुम कहते हैं तो मंदी ना हो नहीं सकता। तो अभी मीडिया मार्केट जा रही हूँ, यहाँ पे ना बहुत ज्यादा सेल लगी हुई है। मैंने गोल्डन वीक कह लें, क्योंकि मैं अभी जाके आपको बताऊंगी मैं क्यों ये ब्लैक फ्राइडे ब्लैक वीक ये लोग कहते हैं, हम तो बस बेचारे ना उनके नाम बोल देते, लेकिन जो हमारे दिल में वो तो सबको पता होना चाहिए। मेरे ख्याल में इसका तो कोई है ही नहीं है ना, कि जो उठ के कहते हैं ना, जो मैसेज आ जाते हैं नहीं नहीं दिन तो अल्लाह ताला ने बनाया, तो ब्लैक नहीं कहना चाहिए। हम वो उनका लिखा बोलते हैं, हम अपने से बड़े अच्छे बच्चे, दिल में बड़ा हमारा हमें सारा फील है। तो अभी चलते हैं अंदर, अपने मियाँ के साथ आएंगे, और साथ ही प्राइस साथ कंपनी जो भी हो सारा आपके साथ ना साथ साथ में वो शेयर करती हूँ। चलो वो तो 450 450 तो कमीशन मिलेगा। नहीं नहीं उतला उन्होंने दे नाल नेट्स कराओ। बस ਐਵੇਂ ਲੁੱਟ ਪਾਈ ਹੈ ਕਹਿੰਦੇ ਨੇ ਸੇਵ ਲੱਗੀ ਹੈ ਪਰ 350 ਉੱਤੇ ਆ ਗਿਆ ਹੈ ਜਨਾਬ ਇੱਕੋ ਕਸਮੇ ਐਵੇਂ ਲੱਗਦਾ ਗਰਮ ਨੇ ਇੰਨੀ ਸਿਰਫ ਗੈਸ ਮਹਿੰਗੀ ਹੋਣ ਦੀ ਵਜ੍ਹਾ ਤੋਂ ਨਾ ਇੰਨੇ ਡੇ ਨਵੇਂ ਐਰ ਉਹਦਾ ਤੁਸੀਂ ਹੋਰ ਕਰਨ ਦੇ ਚੀਜ਼ ਛੋਟਾ ਇੱਕ ਮਿਲਾਦਾ ਬੈਡ ਤੇ ਵੀ ਸਹੀ ਆਹੋ ਟੇਬਲ ਤੇ ਬਹੁਤ ਮਹਿੰਗਾ ਹੋ ਗਿਆ ਨਹੀਂ ਨਹੀਂ ਮਹਿੰਗਾ ਨਹੀਂ ਹੋਇਆ ਫਿਰ ਚੰਗੀ ਕੁਆਲਿਟੀ ਹੋਣੀ ਹੈ ਐਨ ਆਰਮ ਦੇਖਣਾ 17 ਦਾ ਹੀ चलो जनाब चलिए अंदर है केड़ा? आहो है सारा ओ जनाब दिल साफ होना चाहिए था, कार हमेशा साफ होंगे, 500 का भी ए नहीं लेना, उतो कोई सस्ता जहाँ लेना नहीं नहीं असी लैन की आए इतने तुम याद है कि नहीं बंदा पूछे डायमंड बहुत महंगी है। चलो अच्छा चलो अच्छा ये देखिए ना ब्लैक फ्राइडे ब्लैक वीक ये लोग कहते हैं, हम नहीं कहते लेकिन नाम ले लेते हैं अक्सर ना, मैसेज में आ जाता है कि आप ब्लैक फ्राइडे नहीं बोला करें, ब्लैक वीक नहीं बोला करें, गोल्डन बोला करें। हम नहीं कहते, ये कहते हैं ये वाले सिस्टर। इतने भी ओप्पो आ गया, पाकिस्तान ना ओप्पो की बड़ी आँदी मशहूरी, तो मेरे मियाँ लभा। ओ एक मैं ना मशीन वेखन आई हाँ,
ਤੇ ਇਹਨਾਂ ਦੇ ਨਾ ਆਪਣੇ ਚਾਰਜਰ ਵਗੈਰਾ ਵਾਲ ਟੁਰ ਪੈਂਦੇ ਨੇ ਕਸਮੇ, ਤੇ ਟਾਈਮ ਕੋਲ ਬਿਲਕੁਲ ਨਹੀਂ ਹੁੰਦਾ। ਚਲੋ ਇਹਨਾਂ ਕੋਲ ਲੈਤੇ ਹਾਂ, ਚਲਤੇ ਹਾਂ ਮਸ਼ੀਨ ਨੂੰ ਕੀ ਤਰਫ। ਅੰਦਰ ਇੰਨੀ ਗਰਮੀ, ਟੋਪਾ ਚੜਾ ਗਰਮੀ ਅੰਦਰ ਇੰਨੀ ਟੋਪਾ ਚੜਾ ਵਾਲੇ। ਚਲੋ ਚਲੋ ਮਸ਼ੀਨਾਂ ਵੱਲ ਜਾਣਾ। ਹਾਂਜੀ ਸਰਦੀਆਂ ਦਾ ਮੌਸਮ ਹੋਏ ਬੇਸ਼ੱਕ ਅੰਦਰ ਗਰਮੀ ਹੋਏ, ਲੇਕਿਨ ਸੋਚ ਕੇ ਟੋਪੀ ਚਾ ਲੈਣੀ ਕਿ ਸਰਦੀ ਆ ਗਈ ਹੈ। ਨਹੀਂ ਆਏ ਨਾ ਬੰਦਾ ਟਾਈਮ ਕੱਢ ਕੇ ਆਵੇ, ਅਸੀਂ ਆਉਂਦੇ ਹਾਂ ਇੰਝ ਹੀ ਬਸ ਭੱਜੋ ਭੱਜੀ ਆਉਂਦੇ ਹਾਂ, ਭੱਜੋ ਭੱਜੀ ਚਲੇ ਜਾਂਦੇ ਹਾਂ। ਮਜ਼ਾ ਆਉਂਦਾ ਇਹਨਾਂ ਦੀਆਂ ਚੀਜ਼ਾਂ ਨਾ ਬੜੀਆਂ ਧਿਆਨ ਨਾਲ ਵੇਖਣ ਲਈ। ਹੈਂ ਇਹ ਵੇਖੋ, ਅੱਜ ਕੱਲ੍ਹ ਇਹਦਾ ਇੰਨਾ ਮਹਿੰਗਾ ਨਾ ਇੱਥੇ ਕਿੰਨੇ ਦਾ। ਇਹ ਹਵਾ ਮਤਲਬ ਡਰਾਈ, ਜੇ ਤੁਸੀਂ ਹਵਾ ਵਾਲ ਸੁਕਾਉਣ ਲਈ ਇੱਥੇ 5.5 ਦਾ ਡਾਈਸ ਹੁੰਦਾ, 5.5 ਲੇਕਿਨ ਸਸਤਾ ਹੋਇਆ 700 ਦੇ ਸਨ ਇਹ ਵਾਲੇ। ਹਾਂ ਇਹ ਚਾਰ ਨਹੀਂ ਇਹ ਸਾਰਾ ਇਹ ਵਾਲੇ, ਇਹਦੀ ਡੁਪਲੀਕੇਟ ਵੀ ਹੈ ਵੇ, ਸਸਤੀ ਵੀ ਲੱਭ ਜਾਂਦੀ 60-70 ਦੀ। ਉਹ ਜਨਾਬ ਮੇਰੀ ਗੱਲ ਸੁਣੋ, ਕਸਮੇ ਕਿੱਥੇ ਕਿ ਪੱਕੇ ਅੱਗੇ ਖਲੋਗੇ ਤੁਸੀਂ ਵਾਲ ਸੁਕਾਇਆ ਕਰੋ ਜੀ, ਮੈਂ ਸੁਕਾਉਂ ਨਹੀਂ ਨਾ, ਇਕੱਲੇ ਵਾਲ ਹੀ ਨਾ ਸੁਕਾਏ ਦੇ, ਸਟਾਈਲਿੰਗ ਇਸ ਸਟਾਈਲਿੰਗ। ਮੈਂ ਕੰਟੂਟੀਆਂ ਲੈਣੀਆਂ ਨੇ ਪਜਾਮਾ। ਹਾਂਜੀ ਚਲੋ ਆਜ, ਮੈਂ ਨਾ ਮਸ਼ੀਨ ਵੇਖਣ ਆਈ ਹਾਂ, ਲੈ ਕੇ ਦਵਾਂ। ਹਾਂ ਆਪਣੀ 300-400 ਦੀ ਵੀ ਜਿਹੜੀ ਹੈ ਉਹ ਵੇਖੀ ਨਹੀਂ ਖਲੋ ਕੇ, ਤੇ ਮੇਰੀ ਨਹੀਂ ਜਨਾਬ ਵੇਖ ਕੇ ਜਾਣੀ ਕੰਟੂਟੀ। ਨਹੀਂ ਇੱਥੇ ਲੱਗੀਆਂ ਨੇ, ਮੈਨੂੰ ਲੱਗਦਾ ਆਇਆ ਹੀ ਨਾ ਮਸ਼ੀਨਾਂ। ਨਹੀਂ ਨਹੀਂ ਅੱਗੇ ਨੇ, ਇਹ ਹੈ ਇਹ ਲੱਗੀਆਂ ਨੇ। ਕਿੰਨੇ ਕਿੰਨੇ ਦੀ ਕੋਈ ਲੀਟਰ ਕਿੰਨੇ ਕਿਲੋ ਦੀ? ਮੀਲੇ ਕੀ ਤੋ ਬਹੁਤ ਹੀ ਮਹਿੰਗੀ ਹੈ, 2000 ਦੀ ਕੁਛ ਨਹੀਂ ਸਾਬ। ਤੂੰ 2000 ਨਹੀਂ ਤੇ ਮੈਂ ਤੇਰੇ ਹੱਥ ਨਾਲ ਤੋੜਿਆ ਕਰਾਂਗਾ। ਹਾਇਰ ਦੀ ਵੇਖੋ, ਇੱਥੇ ਹਾਇਰ ਬ੍ਰੈਂਡ ਹੈ, ਮਾਰ ਕੇ ਹਾਇਰ ਹੈ, ਹਾਇਰ ਜ਼ਾਮਜ਼ੰਗ 850 ਕਿੰਨੇ ਕਿਲੋ ਦੀ? 8 ਕਿਲੋ ਦੀ। ਮਸ਼ੀਨਾਂ ਤਾਂ ਅੱਛੀਆਂ ਨੇ, ਪੈਸੇ ਵੀ ਅੱਛੇ ਨੇ। ਇਹ ਓਕੇ ਠੀਕ ਹੈ ਸਾਡੇ ਲਈ, ਓਕੇ ਓਕੇ ਦੀ 350, 7 ਕਿਲੋ। ਚੀਜ਼ ਖਰਾਬ ਨਹੀਂ ਹੁੰਦੀ, ਹੁਣ ਜਲਦੀ ਕਰ ਹੋ ਜਾਂਦੀ ਖਰਾਬ, ਜਿੰਨੀ ਮਰਜ਼ੀ ਤੁਸੀਂ ਕੇਅਰ ਕਰ ਲਓ ਨਾ ਆਪਣਾ ਕੰਮ ਬਹਾ ਜਾਂਦੀ। ਅੱਛਾ ਚਲੋ ਵੇਖ ਲੈਣੇ ਆ, 600 ਦੀ। ਮਤਲਬ ਫੇਰ ਵੀ ਐਸ ਐ ਕੀ ਹੈ? ਬੁਸ਼ ਉਹ ਵਾਲਾ ਹੈ, ਆਮ ਮਸ਼ੀਨ ਹੈ। ਮਸ਼ੀਨ ਮਤਲਬ ਠੀਕ ਹੀ ਨਾ, 5-6 9 ਕਿਲੋ ਦੀ ਹੈ, ਦੇਖੋ ਨਾ ਵਿੱਚ 500 ਇਹਨੇ ਦੀ 10 ਕਿਲੋ, ਉਹ 9 ਕਿਲੋ ਹੈਗੀ ਹੈ, ਬੁਸ਼ ਦੀ 600 ਦੀ। ਖੋਲਣ ਦਾ ਨਹੀਂ, ਮਤਲਬ ਨਹੀਂ ਇਹ ਦੀ ਮਾੜੀ ਨਹੀਂ, ਹਾਇਰ ਕੰਪਨੀ ਪਾਕਿਸਤਾਨ ਦੀ ਕੰਪਨੀ। ਬਾਜ ਕਹਿੰਦੇ ਨੇ ਜੇ ਮਿਲੇ ਦੀ ਮਿਲੇ ਬ੍ਰਾਂਡ ਹੈ ਨਾ ਉਹ ਉਸ ਟਾਈਪ, ਉਹਨੂੰ ਇਹਨੂੰ ਤੁਸੀਂ ਫਾਈਨਲ ਕਰਨਾ ਵੀ ਕਿ ਹਜੇ ਤੁਸੀਂ ਚੱਕਰੀ ਹਰਲਾ ਨਹੀਂ ਤੁਸੀਂ ਜਾਣਾ ਤਾਂ ਨਹੀਂ? ਨਹੀਂ ਫਾਈਨਲ ਮੈਂ ਕਰਾਂਗੀ ਦੁਬਾਰਾ, ਕਿ ਇੰਝ ਤੁਸੀਂ ਜਾਣਾ ਮੈਨੂੰ ਇੰਝ ਸਮਝ ਨਹੀਂ ਆਉਣੀ, ਮੈਨੂੰ ਇੱਕ ਵਾਰ ਝਾਤੀ ਮਾਰ ਜਾਣਾ, ਜੇ ਤੁਹਾਡੇ ਕੋਲ ਟਾਈਮ ਹੈ ਤਾਂ ਕਰ ਜਾਂਦੇ ਹਾਂ, ਨਹੀਂ ਤਾਂ ਫਿਰ ਆ ਜਾਵਾਂਗੇ। ਨਹੀਂ ਮੇਰੇ ਕੋਲ ਟੋਟਲ ਨਹੀਂ, ਨਹੀਂ 22 ਮਿੰਟ ਤਾਂ ਐਡੀ ਅੱਛੀ ਚੀਜ਼ ਨਹੀਂ ਨਾ ਲਈ ਜਾਂਦੀ, ਸੋਚ ਸਮਝ ਕੇ ਲਈ ਦੀ ਹੈ। ਤੁਸੀਂ 22 ਮਿੰਟ ਸੋਚ ਲਓ। ਇਹ ਵੇਖੋ ਇਹ 419 ਇਹਨਾਂ ਦੀ ਲੱਗੀ ਹੈ ਬੁਸ਼ ਦੀ, 18-26 ਤੱਕ। ਕਿੰਨੇ ਕਿਲੋ ਦੀ ਹੈ ਵੇਖੋ? 7 ਕਿਲੋ? ਨਹੀਂ 7 ਕਿਲੋ ਦੀ ਛੋਟੀ ਹੈ, 7 ਕਿਲੋ ਦੀ ਸਸਤੀ ਹੈ, 7 ਕਿਲੋ ਕੱਪੜੇ ਵਾਲੀ ਸਹੀ ਹੈ, ਲੇਕਿਨ ਕੰਬਲ ਵਗੈਰਾ ਨਹੀਂ ਧੋਪਣੇ। ਇਹ 8 ਕੇ ਚਾਹੀਦੀ ਹੈ, ਇਹ ਅੱਛੀ ਹੈ ਨਾ, ਬਹੁਤ ਹੀ ਮਹਿੰਗੀ। 8 ਕਿਲੋ ਚਲੀਏ। ਯਾਰ ਮੈਂ ਨਾ ਇੱਕ ਚੀਜ਼ ਤੇ ਮੈਂ ਖਾਣਾ ਚਾਹੁੰਦਾ, ਪਹਿਲੇ ਇੱਧਰ ਉੱਠ ਗਏ ਚੀਜ਼ ਹੈ ਵੇ, ਇਹ ਹੁਣ ਹੈਗੀ 488 ਹੋਰ ਦੀ ਨਾ, 9 ਕਿਲੋ ਹੈ। ਇਹਦਾ ਮੈਨੂੰ ਨਾ ਮੂੰਹ ਛੋਟਾ ਲੱਗਣ ਦਿਆ, ਮਿਸਾਲ ਦੇ ਤੌਰ 'ਤੇ ਇੰਝ ਅਤੇ ਇੰਝ,
ਠੀਕ ਹੈ ਇਹ ਹੈਗੇ 9 ਕਿਲੋ 488 ਜ਼ੀਨ ਚ ਰੱਖਣਾ ਇਹ 9 ਕਿਲੋ ਦੀ ਨਾ ਵਾਲੀ ਹਾਂ ਇਹ 9 ਕਿਲੋ ਹੁਣ ਇਹ ਹੈਗੀ 10 ਕਿਲੋ ਦੀ ਮਤਲਬ ਗੱਲ ਕਰਨ ਦਾ 70 ਤੇ 12 82 ਰੋ ਜ਼ਿਆਦਾ 1 ਕਿਲੋ ਜ਼ਿਆਦਾ ਔਰ ਇਹਦੀ ਕਲਰਸੀ ਜਿਹੜੀ ਨਾ ਜੀ ਜਗ੍ਹਾ ਵੀ ਥੋੜੀ ਜਿਹੀ ਜ਼ਿਆਦਾ ਆਵੇ ਮਤਲਬ ਜ਼ਿਆਦਾ ਤੋਂ ਮਰਾਸ ਕੇ ਥੋੜੀ ਜਿਹੀ ਜ਼ਿਆਦਾ ਫਿਰੋ ਜ਼ਿਆਦਾ ਦੇਖ ਅੱਛੀ ਹੈ ਵਾਲੀ ਅੱਛੀ ਮੈਨੂੰ ਐ ਲੱਗਣ ਦਈ ਖੁੱਲੀ ਡੁੱਲੀ ਵੀ ਸਾਫ ਸੁਥਰੀ ਜੀ ਅੱਛੀ ਮਤਲਬ ਤੋ ਕੰਪਨੀ ਵੀ ਅੱਛੀ ਹੈ ਤੇ ਮਤਲਬ ਐਵੇਂ ਕਿ ਕੰਬਲ ਸ਼ਮਲ ਵੀ ਧੋਪ ਜਾਂਦੇ ਨੇ ਹਾਂ ਕੰਬਲ ਧੋਪ ਜਾਂਦੇ ਨੇ ਹਾਂ ਬਾਹਰ ਨਹੀਂ ਜਾਣਾ ਪੈਂਦਾ ਦੂਜੀਆਂ ਮਸ਼ੀਨਾਂ 'ਚ ਫਿਰ ਕਿਉਂਕਿ ਇਹੋ ਜਿਹੀਆਂ ਸ਼ਾਵਾਂ ਤੁਸੀਂ ਕੋਈ ਇਹ ਤੇ ਹੈ ਨਹੀਂ ਕਿ ਕੋਈ ਕੋਈ ਜੁੱਤੀ ਹੈ ਜਾਂ ਤੁਹਾਡਾ ਕੱਪੜਾ ਹੈ ਕਿ ਦੂਜੇ ਦਿਨ ਜਾ ਕੇ ਬਦਲ ਲਵੋ ਮੈਨੂੰ ਚੰਗਾ ਨਹੀਂ ਲੱਗਾ ਜਿਹੜੀ ਇੱਕ ਵਾਰੀ ਸ਼ਾਇਦ ਚਲੀ ਜਾਣੀ ਹੈ ਫਿਰ ਚਲੀ ਜਾਣੀ ਹੈ ਇਸ ਹਿਸਾਬ ਨਾਲ ਚਲ ਕਰੋ ਗੱਲ ਫਿਰ ਉਹਨਾਂ ਨਾਲ ਹਾਂ ਫਾਈਨਲ ਫਿਰ ਨਹੀਂ ਆਇਆ ਫਿਰ ਵੇਖ ਲੈਂਦੇ ਹਾਂ ਚਲੋ ਸਹੀ ਕਿਉਂਕਿ ਇਹਦਾ ਨਾਮ ਵੀ ਪਤਾ ਲੱਗੇ ਨਾ ਬਾਜੀ ਕੋਲ ਇਹਦੀ ਹੈ ਵੀ ਹਾਂ ਨਹੀਂ ਨਹੀਂ ਬਾਜੀ ਯੂਜ਼ ਕਰਦੇ ਨੇ ਇਸ ਲਈ ਮੁਦੇ ਜੰਜੇ ਸਾਰੇ ਫੰਕਸ਼ਨ ਵਗੈਰਾ ਬੰਦਾ ਪੁੱਛ ਲੈਂਦਾ ਵੇ ਚਲੋ ਸਹੀ ਆ ਉਧਰ ਵੇਖੀਏ ਉਹਨਾਂ ਨੂੰ ਕੀ ਕਿ ਸਾਨੂੰ ਹੈ ਸ਼ਾਇਦ ਚਾਹੀਦੀ ਹੈ ਚਲੋ ਬੈਟਰ ਦੀ ਨਾ ਕੀ ਕਹਿੰਦੇ ਕੀ ਨੇ ਹੁਣ ਤੁਸੀਂ ਕਿਦੋਂ ਆਵੋਗੇ ਯਾਰ ਉਹ ਕਹਿੰਦੇ ਨੇ ਕਿ ਅਸੀਂ ਤੁਹਾਨੂੰ ਨਾ ਡੇਢ ਹਫਤੇ ਤੱਕ ਅਸੀਂ ਇਹਦੀ ਤੁਹਾਨੂੰ ਡਿਲੀਵਰੀ ਦੇ ਸਕਨੇ ਆ ਨਾ ਤੇ ਡੇਢ ਹਫਤੇ ਬਾਅਦ ਇੱਕ ਪਹਿਲੀ ਗੱਲ ਹੈ ਔਰ ਦੂਸਰਾ 29 ਯੂਰੋ ਲੈਂਦੇ ਨੇ ਮਤਲਬ ਇੱਥੋਂ ਲੈ ਕੇ ਤੇ ਘਰ ਤੱਕ ਹੁਣ ਤੋਂ 3 ਕਿਲੋਮੀਟਰ ਦੀ ਬੰਦ ਠੀਕ ਹੈ 29 ਯੂਰੋ ਦੇ ਵੀ ਚਲੋ ਬੰਦਾ ਕਹਿ ਲੈਂਦਾ ਵੀ ਲੇਕਿਨ ਡੇਢ ਬਹੁਤ ਦੇ ਰਿਹਾ ਹਾਂ ਡੇਢ ਹਫਤੇ ਦਾ ਮੈਂ ਹੁਣ ਕਰਾਂਗਾ ਮੇਰੇ ਕੋਲ ਹੈ ਨਹੀਂ ਮਤਲਬ ਮੈਂ ਕਰ ਸਕਣਾ ਵਾ ਮੈਂ ਕੋਈ ਵੱਡੀ ਗੱਡੀ ਲਵਾਂਗਾ ਤੇ ਮੇਰੀ ਜਿਹੜੀ ਪੁਰਾਣੀ ਗੱਡੀ ਸੀ ਸਫੀਰਾ ਉਹਦੇ ਵਿੱਚ ਬਹੁਤ ਸਕੂਨ ਨਾਲ ਆ ਜਾਂਦੀ ਸੀ ਤੇ ਸਫੀਰਾ ਗੱਡੀ ਮੇਰੀ ਨਜ਼ਰ ਦੇ ਵਿੱਚ ਹੈ ਵੇ ਤੇ ਮੈਂ ਕਹਾਂਗਾ ਯਾਰ ਮੈਨੂੰ ਨਾ ਕੋਈ 2 ਘੰਟੇ ਵਾਸਤੇ ਗੱਡੀ ਦੇ ਮੈਂ ਕੱਲ ਪਰਸੋਂ 1-2 ਦਿਨ ਹਾਂ ਹਾਂ ਚਲੋ ਬਤਾ ਚਲੋ ਸਹੀ ਠੀਕ ਹੈ ਚੱਲਨੇ ਆ ਘਰ ਘਰ ਜਾ ਕੇ ਬਣਾਉਣੇ ਆ ਹਾਂਡੀ ਯਾ ਅਸੀਂ ਨਾ ਨਿਕਲੇ ਤੇ ਮੈਨੇ ਕਿਹਾ ਜਾ ਕੇ ਖਾਣਾ ਬਣਾਤੀ ਕੋਈ ਹਾਂਡੀ ਸ਼ਾਂਡੀ ਦਾ ਸੋਚ ਨਹੀਂ ਆ ਲੇਕਿਨ ਮੇਰੇ ਮੀਆਂ ਕੋਲ ਮੇਰੇ ਉੱਪਰ ਤਰਸ ਆ ਗਿਆ ਉਹਨੂੰ ਫੋਨ ਕੀ ਹੈ ਕਿ ਪੀਜ਼ੇ 2 ਬਣਾ ਦਿਓ ਕਿਉਂਕਿ ਸਾਥ ਹੀ ਪੀਜ਼ਾ ਤਾਂ ਜਾਮ ਬੱਚੇ ਖਾਤੇ ਨਾ ਜਿਨਕਾ ਸ਼ੋਰ ਸੇ ਖਾਤੇ ਹੈ ਔਰ ਆਤੇ ਵਕਤ ਉਹ ਪੀਜ਼ਾ ਉਠਾ ਕੇ ਲੈ ਆਏ ਕਿਉਂਕਿ ਅੱਜ ਜਬ ਹਮਨੇ ਘਰ ਪਹੁੰਚਣਾ ਤਾਂ ਬੱਚੂ ਛੋਟੇ ਬੱਚੂ ਨੇ ਘਰ ਆ ਜਾਣਾ ਤਾਂ ਮੈਂ ਵੀ ਬੜੀ ਖੁਸ਼ ਤੇ ਬੱਚੇ ਵੀ ਬੜੇ ਖੁਸ਼ ਤੇ ਉਹਨਾਂ ਨੂੰ ਪੀਜ਼ਾ ਦੇਣੀ ਤੇ ਆ ਵੀ ਖਾਣੀ ਹੈ ਤੇ ਤੁਸੀਂ ਮੈਨੂੰ ਦਿਓ ਇਜਾਜ਼ਤ ਇਨਸ਼ਾਅੱਲਾ ਤਾਲਾ ਕੱਲ ਵਾਪਸ ਆਵਾਂਗੀ ਮੁਝੇ ਮੇਰੀ ਫੈਮਿਲੀ ਕੋ ਦੁਆ ਮੇ ਯਾਦ ਰੱਖੇ ਆਪਣਾ ਆਪਣੀ ਫੈਮਿਲੀ ਕਾ ਵੀ ਖਾਸ ਖਿਆਲ ਰੱਖੇ ਕੱਲ ਤੱਕ ਕੇ ਲੀਏ ਅੱਲਾ ਹਾਫਿਜ਼